गुड इवनिंग स्टूडेंट। राजे ਆਪਾਂ ਫਿਜ਼ਿਕਸ ਦਾ ਲੈਕਚਰ ਕੰਟੀਨਿਊ ਕਰਦੇ ਹਾਂ। 4th ਲੈਕਚਰ ਹੈ। ਅੱਜ ਆਪਾਂ ਨਵੀਂ ਸਬਜੈਕਟ ਸਟਾਰਟ ਕਰਾਂਗੇ। ਤਿੰਨ ਸਬਜੈਕਟ ਆਪਣੀ ਖਤਮ ਹੋ ਗਈਆਂ ਨੇ। ਫਸਟ ਆਪਣੇ ਕੋਲ ਯੂਨਿਟਸ ਐਂਡ ਮੇਜਰਮੈਂਟ, ਸੌਰੀ ਇੰਟਰੋਡਕਸ਼ਨ, ਸੈਕੰਡ ਯੂਨਿਟ ਐਂਡ ਮੇਜਰਮੈਂਟ, ਥਰਡ ਸੀਗਾ ਮੇਜਰਮੈਂਟ ਆਫ ਲੈਂਥ। ਹੁਣ ਆਪਾਂ ਡਾਇਮੈਂਸ਼ਨ ਸਟਾਰਟ ਕਰਨ ਲੱਗੇ। ਬਹੁਤ ਮੋਸਟ ਇੰਪੋਰਟੈਂਟ ਹੈ ਰਾਜੇ, ਇਹਦੇ ਉੱਪਰ ਕੁਐਸਚਨ ਪੱਕਾ ਬਣਦਾ ਹੈ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ। ਤਾਂ ਆਪਣੇ ਕੋਲ ਸਭ ਤੋਂ ਪਹਿਲਾਂ ਅੱਜ ਆਪਾਂ ਪੜਾਂਗੇ ਡਾਇਮੈਂਸ਼ਨ ਐਨਾਲਿਸਿਸ। ਤਾਂ ਡਾਇਮੈਂਸ਼ਨ ਐਨਾਲਿਸਿਸ ਦੇ ਵਿੱਚ ਆਪਾਂ ਡਾਇਮੈਂਸ਼ਨਸ ਬਾਰੇ ਗੱਲ ਕਰਦੇ ਹਾਂ। ਤਾਂ ਡਾਇਮੈਂਸ਼ਨਸ ਕੀ ਹੁੰਦਾ ਰਾਜੇ? ਕੋਈ ਵੀ ਫਿਜ਼ੀਕਲ ਕੁਆਂਟੀਟੀ ਨੂੰ ਅਗਰ ਆਪਾਂ ਉਸਦੀ ਪਾਵਰ ਦੇ ਵਿੱਚ ਆਰ ਦਾ ਪਾਵਰ ਟੂ ਵਿਚ ਆਫ ਦਾ ਫੰਡਾਮੈਂਟਲ ਕੁਆਂਟੀਟੀ ਆਰ ਟੂ ਬੀ ਰੇਜ਼, ਕੋਈ ਵੀ ਫਿਜ਼ੀਕਲ ਕੁਆਂਟੀਟੀ ਨੂੰ ਆਪਾਂ ਰਿਪਰੈਜ਼ੈਂਟ ਕਰ ਰਹੇ ਹਾਂ ਕਿਹਦੇ ਵਿੱਚ? ਆਪਾਂ ਪਾਵਰ ਦੀ ਫਾਰਮ ਦੇ ਵਿੱਚ। ਕਿਹਦੀ ਪਾਵਰ ਦੀ ਫਾਰਮ ਦੇ ਵਿੱਚ? ਫੰਡਾਮੈਂਟਲ ਕੁਆਂਟੀਟੀ। ਮਤਲਬ ਉਸ ਫਿਜ਼ੀਕਲ ਕੁਆਂਟੀਟੀ ਦੇ ਵਿੱਚ ਕਿੰਨੇ ਫੰਡਾਮੈਂਟਲ ਕੁਆਂਟੀਟੀ ਦੀ ਪਾਵਰਸ ਹੈ, ਉਹਨੂੰ ਆਪਾਂ ਕੀ ਕਹਿੰਦੇ ਆ? ਡਾਇਮੈਂਸ਼ਨਸ। ਉਹਨੂੰ ਹੀ ਰਿਪਰੈਜ਼ੈਂਟ ਕਰਨ ਨੂੰ ਆਪਾਂ ਕੀ ਕਹਿੰਦੇ ਆ? ਡਾਇਮੈਂਸ਼ਨ ਫਾਰਮੂਲਾ। ਤਾਂ ਕੀ ਹੁੰਦਾ ਰਿਹਾ ਡਾਇਮੈਂਸ਼ਨਸ? ਡਾਇਮੈਂਸ਼ਨ ਹੁੰਦੀ ਹੈ ਉਹ ਫਿਜ਼ੀਕਲ ਕੁਆਂਟੀਟੀ ਜਿਹਦੇ ਵਿੱਚ ਆਪਾਂ ਆਰ ਦਾ ਪਾਵਰ ਟੂ ਵਿਚ ਆਫ ਦਾ ਫੰਡਾਮੈਂਟਲ ਕੁਆਂਟੀਟੀ ਆਰ ਟੂ ਬੀ ਰੇਜ਼ਡ। ਮਤਲਬ ਕੋਈ ਫਿਜ਼ੀਕਲ ਕੁਆਂਟੀਟੀ ਦੇ ਵਿੱਚ ਕਿੰਨੇ ਫੰਡਾਮੈਂਟਲ ਕੁਆਂਟੀਟੀ ਦੀ ਪਾਵਰ ਹੈ। ਫੰਡਾਮੈਂਟਲ ਕੁਆਂਟੀਟੀ ਕਿਹੜੀ ਹੁੰਦੀ ਹੈ? ਐਮ ਐਲ ਤੇ ਟੀ। ਮਤਲਬ ਉਸ ਫਿਜ਼ੀਕਲ ਕੁਆਂਟੀਟੀ ਦੇ ਵਿੱਚ ਐਮ ਐਲ ਟੀ ਦੀ ਕਿੰਨੀ ਪਾਵਰ ਹੈ, ਉਹਨੂੰ ਆਪਾਂ ਕਹਿੰਦੇ ਆ ਡਾਇਮੈਂਸ਼ਨਸ। ਉਹਨੂੰ ਰਿਪਰੈਜ਼ੈਂਟ ਕਰਨ ਨੂੰ ਆਪਾਂ ਕੀ ਕਹਿੰਦੇ ਆ? ਡਾਇਮੈਂਸ਼ਨ ਫਾਰਮੂਲੇ ਰਾਈਟ। ਓਕੇ, ਤੁਹਾਨੂੰ ਸਮਝਾਉਂਗਾ ਕਿਵੇਂ ਡਾਇਮੈਂਸ਼ਨ ਫਾਰਮੂਲੇ ਬਣਾਉਣੇ ਆ। ਨੈਕਸਟ ਆਉਂਦਾ ਰਾਜੇ ਆਪਣੇ ਕੋਲ ਪ੍ਰਿੰਸੀਪਲ ਆਫ ਹੋਮੋਜੀਨਿਟੀ। ਇਹ ਵੀ ਇੱਕ ਆਪਣੇ ਕੋਲ ਲਾ ਹੈ। ਅਕੋਰਡਿੰਗ ਟੂ ਦਿਸ ਪ੍ਰਿੰਸੀਪਲ ਕੋਈ ਵੀ ਫਾਰਮੂਲਾ ਉਦੋਂ ਤੱਕ ਠੀਕ ਨਹੀਂ ਹੈ ਜਦੋਂ ਲੈਫਟ ਹੈਂਡ ਸਾਈਡ ਤੇ ਰਾਈਟ ਹੈਂਡ ਸਾਈਡ ਦੇ ਵਿੱਚ ਡਾਇਮੈਂਸ਼ਨ ਫਾਰਮੂਲੇ ਦੋਨੋਂ ਕੀ ਹੋਣੇ ਚਾਹੀਦੇ ਨੇ? ਉਹਨਾਂ ਦੀ ਪਾਵਰਾਂ ਕੀ ਹੋਣੀ ਚਾਹੀਦੀਆਂ? ਸੇਮ ਹੋਣੀ ਚਾਹੀਦੀਆਂ। ਤਾਂ ਪ੍ਰਿੰਸੀਪਲ ਆਫ ਹੋਮੋਜੀਨਿਟੀ ਕਹਿੰਦਾ ਹੈ ਅਕੋਰਡਿੰਗ ਟੂ ਦਿਸ ਪ੍ਰਿੰਸੀਪਲ ਦ ਡਾਇਮੈਂਸ਼ਨ ਆਫ ਦ ਫੰਡਾਮੈਂਟਲ ਕੁਆਂਟੀਟੀ of two side of the physical relation must be a same। मतलब ਕੀ ਹੈ ਰਾਜੇ ਕਿ ਜਿਹੜੇ ਡਾਇਮੈਂਸ਼ਨਸ ਨੇ ਫੰਡਾਮੈਂਟਲ ਕੁਆਂਟੀਟੀਆਂ ਦੀਆਂ ਦੋਨੋਂ ਸਾਈਡ ਦੇ ਉਹਨਾਂ ਦਾ ਫਿਜ਼ੀਕਲ ਰਿਲੇਸ਼ਨ ਕੀ ਹੋਣਾ ਚਾਹੀਦਾ ਹੈ? ਸੇਮ। ਮਤਲਬ ਜਿਵੇਂ ਕੋਈ ਫਾਰਮੂਲਾ ਹੋ ਰਿਹਾ ਆਪਣੇ ਕੋਲ ਐਮ ਐਲ ਟੀ, ਉਰੇ ਫਾਰਮੂਲਾ ਐਮ ਐਲ ਟੀ ਤੇ ਉਰੇ ਐਮ ਦੀ ਪਾਵਰ ਹੈ ਲੈਫਟ ਹੈਂਡ ਸਾਈਡ ਤੇ ਏ, ਐਲ ਦੀ ਪਾਵਰ ਹੈ ਬੀ, ਟੀ ਦੀ ਪਾਵਰ ਸੀ ਤੇ ਉਰੇ ਐਮ ਦੀ ਪਾਵਰ ਐਕਸ, ਐਲ ਦੀ ਪਾਵਰ ਵਾਈ ਤੇ ਟੀ ਦੀ ਪਾਵਰ ਜ਼ੈਡ। ਤਾਂ ਏ ਐਕਸ ਦੇ ਇਕੁਅਲ ਹੋਣਾ ਚਾਹੀਦਾ, ਬੀ ਵਾਈ ਦੇ ਇਕੁਅਲ ਹੋਣਾ ਚਾਹੀਦਾ, ਸੀ ਜ਼ੈਡ ਦੇ। ਤਾਂ ਪ੍ਰਿੰਸੀਪਲ ਆਫ ਹੋਮੋਜੀਨਿਟੀ ਕਹਿੰਦਾ ਜਿੰਨੀ ਐਮ ਦੀ ਪਾਵਰ ਇੱਧਰ ਹੈ ਉਨੀ ਐਮ ਦੀ ਪਾਵਰ ਇੱਧਰ ਹੋਣੀ ਚਾਹੀਦੀ ਹੈ, ਜਿੰਨੀ ਐਲ ਦੀ ਪਾਵਰ ਇੱਧਰ ਹੈ ਉਨੀ ਐਲ ਦੀ ਪਾਵਰ ਇੱਧਰ, ਸੇਮ ਜਿੰਨੀ ਟੀ ਦੀ ਪਾਵਰ ਇੱਧਰ ਹੈ ਉਨੀ ਹੀ ਟੀ ਦੀ ਪਾਵਰ ਇੱਧਰ ਹੋਣੀ ਚਾਹੀਦੀ ਹੈ। ਤਾਂ ਜਾ ਕੇ ਰਾਜੇ ਇਹ ਜਿਹੜੇ ਕੋਈ ਵੀ ਫਿਜ਼ੀਕਲ ਰਿਲੇਸ਼ਨ ਸਹੀ ਹੋਊਗਾ। ਹੁਣ ਮੈਂ ਤੁਹਾਨੂੰ ਡਾਇਮੈਂਸ਼ਨ ਫਾਰਮੂਲੇ ਬਣਾਉਣੇ ਸਿਖਾਉਂਦਾ ਰਿਹਾ। ਤੁਹਾਨੂੰ ਬੇਸਿਕਸ ਫਾਰਮੂਲੇ ਯਾਦ ਰੱਖਣੇ ਨੇ। ਡਾਇਮੈਂਸ਼ਨ ਫਾਰਮੂਲੇ ਈਜ਼ਲੀ ਮੇਜਰ ਹੋ ਜਾਣਗੇ ਰਾਜੇ। ਕਿਵੇਂ ਕਿ ਆਪਾਂ ਇੱਕ ਗੱਲ ਧਿਆਨ ਰੱਖਣੀ ਹੈ, ਮਾਸ ਨੂੰ ਹਮੇਸ਼ਾ ਮੇਜਰ ਕਰਨਾ ਹੈ ਐਮ ਦੇ ਵਿੱਚ, ਲੈਂਥ ਨੂੰ ਮੇਜਰ ਕਰਨਾ ਹੈ ਐਲ ਦੇ ਵਿੱਚ ਤੇ ਟਾਈਮ ਨੂੰ ਮੇਜਰ ਕਰਨਾ ਹੈ ਟੀ ਦੇ ਵਿੱਚ ਇਨ ਦਾ ਕੇਸ ਆਫ ਡਾਇਮੈਂਸ਼ਨਲ ਐਨਾਲਿਸਿਸ। ਆਈ ਰਿਪੀਟ, ਐਮ ਨੂੰ ਕਿਸ 'ਚ ਮੇਜਰ ਕਰਨਾ ਹੈ? ਐਮ ਦੇ ਵਿੱਚ, ਮਾਸ ਨੂੰ ਮਤਲਬ ਮਾਸ ਦੇ ਵਿੱਚ, ਟੀ ਨੂੰ ਆਪਾਂ ਟਾਈਮ ਨੂੰ ਟੀ ਦੇ ਵਿੱਚ ਤੇ ਲੈਂਥ ਨੂੰ ਆਪਾਂ ਕਿਹਦੇ ਵਿੱਚ ਮੇਜਰ ਕਰਨਾ ਹੈ? ਐਲ ਦੇ ਵਿੱਚ ਮੇਜਰ ਕਰਨਾ ਹੈ। ਓਕੇ, ਤਾਂ ਤੁਹਾਨੂੰ ਇੱਕ ਮੈਂ ਫਾਰਮੂਲੇ ਨੂੰ ਡਰਾਈਵ ਕਰਨਾ ਸਿਖਾਉਂਦਾ। ਜਿਵੇਂ ਸਭ ਤੋਂ ਪਹਿਲਾਂ ਆਪਣੇ ਕੋਲ ਫਸਟ ਏਰੀਆ। ਏਰੀਆ ਰਾਜੇ ਕਿਹਦੇ ਕੋਲ ਹੁੰਦਾ? ਲੈਂਥ ਇਨਟੂ ਬ੍ਰੈਡਥ। ਤਾਂ ਰਾਜੇ ਲੈਂਥ ਨੂੰ ਵੀ ਐਲ ਤੇ ਮੇਜਰ ਕਰਨਾ, ਬ੍ਰੈਡਥ ਵੀ ਲੈਂਥ ਹੀ ਹੈ ਇਸ ਕਰਕੇ ਨੂੰ ਐਲ ਤੇ ਮੇਜਰ ਕਰਨਾ ਹੈ ਤੇ ਕਿੰਨਾ ਬਣ ਜਾਊਗਾ? ਐਲ ਸਕੁਅਰ। ਤਾਂ ਇਹਦਾ ਡਾਇਮੈਂਸ਼ਨ ਫਾਰਮੂਲਾ ਬਣੂਗਾ m0 l2 t0। ਕਿਉਂ? ਕਿਉਂਕਿ ਇਹਦੇ ਚ ਮਾਸ ਵੀ ਨਹੀਂ ਹੈ ਟਾਈਮ ਵੀ ਨਹੀਂ। ਸਿਮਿਲਰਲੀ ਸੈਕੰਡ ਫਾਰਮੂਲਾ ਆਪਣੇ ਕੋਲ ਵੋਲਿਊਮ ਰਾਜੇ। ਠੀਕ ਹੈ ਜੀ, ਵੋਲਿਊਮ ਦਾ ਫਾਰਮੂਲਾ ਕੀ ਹੁੰਦਾ? ਲੈਂਥ ਬ੍ਰੈਡਥ ਇਨਟੂ ਹਾਈਟ। ਤੇ ਲੈਂਥ ਕਿੰਨੀ ਹੈ? ਐਲ। ਲੈਂਥ ਨੂੰ ਵੀ ਲੈਂਥ 'ਚ ਮੇਜਰ ਕਰਾਂਗੇ, ਬ੍ਰੈਡਥ ਨੂੰ ਵੀ ਲੈਂਥ 'ਚ ਮੇਜਰ ਕਰਾਂਗੇ, ਹਾਈਟ ਨੂੰ ਵੀ ਲੈਂਥ 'ਚ ਮੇਜਰ ਕਰਾਂਗੇ ਤਾਂ ਇਹ ਕਿੰਨਾ ਬਣ ਜਾਊਗਾ? ਐਲ ਕਿਊਬ। ਇਹਦਾ ਫਾਰਮੂਲਾ m0 l ਕਿਊਬ ਤੇ t0। ਇਸੀ ਤਰ੍ਹਾਂ ਮੰਨ ਲਓ ਤੀਜਾ ਡੈਂਸਿਟੀ। ਤੁਹਾਨੂੰ ਬਸ ਬੇਸਿਕ ਫਾਰਮੂਲੇ ਯਾਦ ਹੋਣੇ ਚਾਹੀਦੇ। ਡੈਂਸਿਟੀ ਕਿਹਦੇ ਕੋਲ ਹੁੰਦਾ ਹੈ? ਮਾਸ ਅਪੋਨ ਵੋਲਿਊਮ। ਤੇ ਮਾਸ ਨੂੰ ਆਪਾਂ ਡਾਇਮੈਂਸ਼ਨਲ ਫਾਰਮੂਲੇ ਦੇ ਵਿੱਚ ਕਿਹਦੇ ਵਿੱਚ ਮੇਜਰ ਕਰਦੇ ਹਾਂ? ਐਮ ਦੇ ਵਿੱਚ। ਵੋਲਿਊਮ ਦਾ ਡਾਇਮੈਂਸ਼ਨਲ ਫਾਰਮੂਲਾ ਤੁਸੀਂ ਕੱਢੀ ਹੈ ਕਿੰਨਾ? ਐਲ ਕਿਊਬ ਕੱਢਿਆ ਰਾਜੇ। ਇਹ ਐਲ ਕਿਊਬ ਦੀ ਪਾਵਰ ਨੀਚੇ ਪੋਜ਼ਿਟਿਵ, ਉੱਪਰ ਜਾ ਕੇ ਕੀ ਹੋ ਜਾਊਗੀ? ਨੈਗੇਟਿਵ ਐਮ ਐਲ ਮਾਈਨਸ 3। ਟੀ ਕਿੰਨਾ ਹੋ ਜਾਊਗਾ? 0 ਹੋ ਜਾਊਗਾ ਰਾਜੇ। ਇਸੀ ਤਰ੍ਹਾਂ ਮੰਨ ਲਓ ਆਪਾਂ ਵੈਲੋਸਿਟੀ, ਦੋ ਕੁ ਤਿੰਨ ਫਾਰਮੂਲੇ ਦੱਸਦਾ। ਵੈਲੋਸਿਟੀ ਕਿਹਦੇ ਕੋਲ ਹੁੰਦੀ ਹੈ? ਡਿਸਟੈਂਸ ਅਪੋਨ ਟਾਈਮ। ਡਿਸਟੈਂਸ ਨੂੰ ਕਿਹਦੇ ਵਿੱਚ ਮੇਜਰ ਕਰਦੇ ਆ? ਐਲ। ਟਾਈਮ ਨੂੰ ਮੈਂ ਕੀ ਕਿਹਾ ਸੀਗਾ? ਟੀ। ਇਹਦਾ ਫਾਰਮੂਲਾ ਐਲ ਟੀ ਮਾਈਨਸ 1 ਹੋ ਜਾਊਗਾ। ਸਿਮਿਲਰਲੀ ਪੰਜਵਾਂ ਫਾਰਮੂਲਾ ਐਸਲਰੇਸ਼ਨ। ਐਸਲਰੇਸ਼ਨ ਕਿਹਦੇ ਕੋਲ ਹੁੰਦੀ ਹੈ? ਵੈਲੋਸਿਟੀ ਅਪੋਨ ਟਾਈਮ। ਵੈਲੋਸਿਟੀ ਦਾ ਡਾਇਮੈਂਸ਼ਨਲ ਫਾਰਮੂਲਾ ਤੁਸੀਂ ਕੱਢਿਆ ਹੀ ਹੋਇਆ ਕਿੰਨਾ? ਐਲ ਟੀ ਮਾਈਨਸ 1। ਨੀਚੇ ਟਾਈਮ ਨੂੰ ਕਿਸ ਮੇਜਰ ਕਰਾਂਗੇ? ਟੀ ਦੇ ਵਿੱਚ। ਇਹ ਟੀ ਉੱਪਰ ਚਲ ਜਾਊਗਾ, ਐਲ ਟੀ ਮਾਈਨਸ 1 ਆ ਵੀ ਉੱਪਰ ਜਾ ਕੇ ਮਾਈਨਸ 1। ਤਾਂ ਬੇਸ ਸੇਮ ਨੇ, ਪਾਵਰਾਂ ਕੀ ਹੋ ਜਾਣਗੀਆਂ ਐਡ, ਤੇ ਐਲ ਟੀ ਮਾਈਨਸ 2। ਇਵੇਂ ਰੀਅਰੇਂਜਿੰਗ ਕਰਨੀ। ਬੇਸਿਕਸ ਫਾਰਮੂਲੇ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ। ਉਸ ਫਾਰਮੂਲੇ ਦੀ ਤੁਸੀਂ ਦੇਖਣਾ ਮਾਸ ਲੈਂਥ ਤੇ ਟਾਈਮ ਹੀ ਹੋਏਗਾ। ਤਾਂ ਤੁਸੀਂ ਦੇਖਣਾ ਮਾਸ ਹੈ ਤੁਹਾਨੂੰ ਐਮ ਲਿਖ ਦੇਣਾ, ਜੇ ਲੈਂਥ ਹੈ ਤਾਂ ਐਲ ਲਿਖ ਦੇਣਾ, ਜੇ ਟਾਈਮ ਹੈ ਤਾਂ ਟੀ ਲਿਖ ਦੇਣਾ ਰਾਜੇ। ਤਾਂ ਆਹ ਕੁਛ ਮੈਂ ਤੁਹਾਨੂੰ ਫਾਰਮੂਲੇ ਦੂੰਗਾ, ਇਹ ਯਾਦ ਨਹੀਂ ਕਰਨੇ ਰਾਜੇ, ਤੁਸੀਂ ਆਪ ਬਣਾਉਣੇ ਆਣੇ ਚਾਹੀਦੇ। ਬਣਾਉਣੇ ਸਿੱਖ ਗਏ ਕਿ ਤੁਹਾਨੂੰ ਜੇ ਬੇਸਿਕ ਫਾਰਮੂਲਾ ਪਤਾ ਹੈ। ਜਿਵੇਂ ਫੋਰਸ ਦਾ ਫਾਰਮੂਲਾ ਕੀ? ਮਾਸ ਇਨਟੂ ਐਸਲਰੇਸ਼ਨ। ਮਾਸ ਤੁਸੀਂ m ਹੁੰਦਾ, ਐਸਲਰੇਸ਼ਨ ਪਿੱਛੇ ਕੱਢ ਕੇ ਹਟਿਓ, ਐਲ ਟੀ ਮਾਈਨਸ 2 ਤੇ ਆ ਜਾਊਗਾ। ਤੇ ਇਹਦੇ ਵਿੱਚ ਕਈਆਂ ਡਾਇਮੈਂਸ਼ਨਲ ਫਾਰਮੂਲੇ ਸੇਮ ਵੀ ਹੁੰਦੇ ਨੇ ਕਈ ਫਿਜ਼ੀਕਲ ਕੁਆਂਟੀਟੀ ਦੀ ਰਾਜੇ। ਠੀਕ ਹੈ ਜੀ, ਇਹ ਕੁਝ ਡਾਇਮੈਂਸ਼ਨਲ ਫਾਰਮੂਲੇ ਨੇ ਰਾਜੇ, ਇਹ ਮੈਂ ਤੁਹਾਨੂੰ ਸੈਂਡ ਕਰੂੰਗਾ, ਤੁਸੀਂ ਦੇਖਣੇ ਨੇ ਤੇ ਸਹੀ ਨੇ ਜਾਂ ਬਣਾਉਣੇ ਨੇ ਆਪਣੇ ਆਪ। ਠੀਕ ਹੈ।
ਤੇ ਨੈਕਸਟ ਆਉਂਦਾ ਰਹੇ ਕਿ ਕਿਹੜੇ ਵੈਰੀਏਬਲ ਹੁੰਦੇ ਨੇ ਤੇ ਕਨਸਟੈਂਟ। ਤਾਂ ਸਭ ਤੋਂ ਪਹਿਲਾਂ ਡਾਇਮੈਂਸ਼ਨਲ ਵੈਰੀਏਬਲ ਦੀ ਗੱਲ ਕਰਦੇ ਹਾਂ। ਡਾਇਮੈਂਸ਼ਨਲ ਵੈਰੀਏਬਲ ਉਹ ਫਿਜ਼ੀਕਲ ਕੁਆਂਟੀਟੀਆਂ ਜਿਨ੍ਹਾਂ ਦੀ ਡਾਇਮੈਂਸ਼ਨਸ ਤਾਂ ਹੋਣ ਤੇ ਪਰ ਉਹਨਾਂ ਦੀ ਵੈਲਿਊਜ਼ ਹਮੇਸ਼ਾ ਡਿਫਰੈਂਟ ਹੋਣ। ਜਿਵੇਂ ਕਿ ਏਰੀਆ, ਹਰੇਕ ਏਰੀਆ ਦਾ ਡਾਇਮੈਂਸ਼ਨ ਅਲੱਗ ਹੋਣ ਕਰਕੇ ਏਰੀਆ ਵੋਲਿਊਮ ਇਹ ਸਾਰੇ ਕੀ ਨੇ, ਡਾਇਮੈਂਸ਼ਨਲ ਵੈਰੀਏਬਲ ਨੇ। ਕਿਉਂਕਿ ਇਹ ਫਿਜ਼ੀਕਲ ਕੁਆਂਟੀਟੀ ਦੇ ਡਾਇਮੈਂਸ਼ਨਸ ਤਾਂ ਹੁੰਦੀਆਂ ਨੇ ਪਰ ਹਰੇਕ ਦੀ ਆਪਣੀ ਅਲੱਗ-ਅਲੱਗ ਵੈਲਿਊਜ਼ ਹੁੰਦੀਆਂ ਨੇ, ਇਸ ਕਰਕੇ ਇਹਨੂੰ ਡਾਇਮੈਂਸ਼ਨਲ ਵੈਰੀਏਬਲ ਕਹਿੰਦੇ ਆ। ਨੈਕਸਟ ਆਉਂਦਾ ਹੈ ਡਾਇਮੈਂਸ਼ਨਲੈਸ ਵੈਰੀਏਬਲ, ਮਤਲਬ ਉਹ ਫਿਜ਼ੀਕਲ ਕੁਆਂਟੀਟੀਆਂ ਜਿਨ੍ਹਾਂ ਦੀ ਕੋਈ ਡਾਇਮੈਂਸ਼ਨ ਨਾ ਹੋਏ ਬਟ ਹੈਵ ਵੈਰੀਏਬਲ ਵੈਲਿਊ, ਪਰ ਉਹਨਾਂ ਦੀ ਵੈਲਿਊਜ਼ ਅਲੱਗ-ਅਲੱਗ ਹੋਣ, ਇਸ ਕਰਕੇ ਇਹਨਾਂ ਨੂੰ ਡਾਇਮੈਂਸ਼ਨਲ। ਜਿਵੇਂ ਆਪਣੇ ਕੋਲ ਐਂਗਲ ਥੀਟਾ ਦੀ ਕੋਈ ਡਾਇਮੈਂਸ਼ਨਸ ਤਾਂ ਨਹੀਂ ਹੁੰਦੀ ਪਰ ਉਹਨਾਂ ਦੀ ਵੈਲਿਊ ਕੀ ਹੁੰਦੀ ਹੈ, ਅਲੱਗ ਹੁੰਦੀ ਹੈ। ਓਕੇ, ਡਾਇਮੈਂਸ਼ਨਲ ਕਨਸਟੈਂਟ ਉਹ ਫਿਜ਼ੀਕਲ ਕੁਆਂਟੀਟੀਆਂ ਜਿਨ੍ਹਾਂ ਦੀ ਡਾਇਮੈਂਸ਼ਨ ਵੀ ਹੋਵੇ ਤੇ ਉਹਨਾਂ ਦੀ ਵੈਲਿਊ ਹਮੇਸ਼ਾ ਕਨਸਟੈਂਟ ਰਹੇ। ਜਿਵੇਂ ਕਿ ਪਲੈਂਕ ਕਨਸਟੈਂਟ, ਗ੍ਰੈਵਿਟੇਸ਼ਨਲ ਕਨਸਟੈਂਟ, ਇਹ ਇੱਕ ਇਹੋ ਜਿਹੇ ਕਨਸਟੈਂਟ ਨੇ ਜਿਨ੍ਹਾਂ ਦੀ ਡਾਇਮੈਂਸ਼ਨਸ ਵੀ ਹੈ ਤੇ ਇਹਨਾਂ ਦੀ ਵੈਲਿਊ ਕੀ ਰਹਿੰਦੀ ਹੈ, ਕਨਸਟੈਂਟ ਰਹਿੰਦੀ ਹੈ। ਡਾਇਮੈਂਸ਼ਨਲੈਸ ਕਨਸਟੈਂਟ ਉਹ ਕੁਆਂਟੀਟੀਆਂ ਜਿਨ੍ਹਾਂ ਦੀ ਕੋਈ ਡਾਇਮੈਂਸ਼ਨ ਨਹੀਂ ਹੈ ਬਟ ਕਨਸਟੈਂਟ ਵੈਲਿਊ ਨੇ, ਜਿਵੇਂ ਕਿ ਪਾਈ ਹੋ ਗਿਆ 1 2 3। ਕਲੀਅਰ ਹੋਇਆ ਚਾਰ ਡੈਫੀਨੇਸ਼ਨ। ਡਾਇਮੈਂਸ਼ਨਲ ਵੈਰੀਏਬਲ ਉਹ ਫਿਜ਼ੀਕਲ ਕੁਆਂਟੀਟੀਆਂ ਨੇ ਜਿਨ੍ਹਾਂ ਦੀ ਡਾਇਮੈਂਸ਼ਨਸ ਵੀ ਹੁੰਦੀਆਂ ਨੇ ਤੇ ਵੈਲਿਊ ਵੀ ਅਲੱਗ-ਅਲੱਗ ਹੁੰਦੀਆਂ ਨੇ, ਜਿਵੇਂ ਏਰੀਆ। ਡਾਇਮੈਂਸ਼ਨਲੈਸ ਵੈਰੀਏਬਲ ਉਹ ਫਿਜ਼ੀਕਲ ਕੁਆਂਟੀਟੀਆਂ ਜਿਨ੍ਹਾਂ ਦੀ ਡਾਇਮੈਂਸ਼ਨ ਨਹੀਂ ਹੁੰਦੀਆਂ ਪਰ ਵੈਲਿਊਜ਼ ਹੁੰਦੀਆਂ ਨੇ। ਡਾਇਮੈਂਸ਼ਨਲ ਕਨਸਟੈਂਟ ਜਿਨ੍ਹਾਂ ਦੀ ਡਾਇਮੈਂਸ਼ਨ ਵੀ ਹੁੰਦਾ ਤੇ ਉਹਨਾਂ ਦੀ ਵੈਲਿਊ ਕਨਸਟੈਂਟ ਹੁੰਦੀ ਹੈ। ਡਾਇਮੈਂਸ਼ਨਲੈਸ ਕਨਸਟੈਂਟ ਜਿਨ੍ਹਾਂ ਦੀ ਡਾਇਮੈਂਸ਼ਨ ਨਹੀਂ ਹੁੰਦੀ ਬਟ ਵੈਲਿਊ ਕੀ ਹੁੰਦੀ ਹੈ, ਕਨਸਟੈਂਟ। ਲਾਸਟ ਆਪਾਂ ਅੱਜ ਪੜਾਂਗੇ ਯੂਜ਼ ਆਫ ਡਾਇਮੈਂਸ਼ਨ ਐਨਾਲਿਸਿਸ। ਆਹ ਆਪਾਂ ਕੱਲ ਦੇ ਟੌਪਿਕਸ ਦੇ ਵਿੱਚ ਤੁਹਾਨੂੰ ਸਮਝਾਵਾਂਗੇ ਬਟ ਉਰੇ ਯੂਜ਼ ਪੜਨਾ ਹੈ। ਡਾਇਮੈਂਸ਼ਨ ਐਨਾਲਿਸਿਸ ਜਿਹੜਾ ਹੈ ਆਪਣੇ ਕੋਲ 3 ਪਾਰਟ ਦੇ ਵਿੱਚ ਯੂਜ਼ ਹੁੰਦਾ ਹੈ। ਕਨਵਰਟ ਵਨ ਸਿਸਟਮ ਇਨਟੂ ਅਨਦਰ ਸਿਸਟਮ, ਚੈੱਕ ਦਾ ਕਰੈਕਟਨੈਸ ਜਾਂ ਡਰਾਈਵ ਦਾ ਫਿਜ਼ੀਕਲ ਰਿਲੇਸ਼ਨ। ਇਹ 3 ਰਿਲੇਸ਼ਨਸ ਨੇ ਕਿ ਆਪਾਂ ਡਾਇਮੈਂਸ਼ਨ ਐਨਾਲਿਸਿਸ ਕਿੱਥੇ ਪੜਾਂਗੇ। ਇੱਕ ਸਿਸਟਮ ਦੂਜੇ ਸਿਸਟਮ 'ਚ ਕਨਵਰਟ ਕਰਨ ਲਈ ਆਪਾਂ ਯੂਜ਼ ਕਰਦੇ ਹਾਂ, ਕਰੈਕਟਨੈਸ ਚੈੱਕ ਕਰਨ ਲਈ ਵੀ ਯੂਜ਼ ਕਰਦੇ ਹਾਂ ਤੇ ਫਿਜ਼ੀਕਲ ਰਿਲੇਸ਼ਨ ਡਰਾਈਵ ਕਰਨ ਵਾਸਤੇ। ਕੱਲ ਆਪਾਂ ਤਿੰਨਾਂ ਦੇ ਸਮ ਟਰਾਈ ਕਰਾਂਗੇ। ਓਕੇ, ਥੈਂਕ ਯੂ।